ਤੇ ਜਾਪਾਨੀ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਨੇ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੇ ਉੱਤਰੀ ਕੋਰੀਆਈ ਨੇਤਾ ਕਿਮ ਯੋਂਗ ਉਨ ਵਿਚਾਲੇ ਬੈਠਕ ਰੱਦ ਕੀਤੇ ਜਾਣ ਨਾਲ ਟੋਕੀਓ ਨਿਰਾਸ਼ ਹੈ। ਉਹਨਾਂ ਨੇ ਕਿਹਾ ਕਿ ਪ੍ਰਗਤੀ ਦੇ ਲਈ ਇਹ ਬੈਠਕ ਜ਼ਰੂਰੀ ਸੀ ਤੇ ਉਹਨਾਂ ਨੇ ਇੱਥੇ ਰੂਸ ਦੇ ਸਲਾਨਾ ਆਰਥਿਕ ਮੰਚ ਤੇ ਕਿਹਾ ਕਿ ਭਵਿੱਖ ਵਿੱਚ ਸਾਨੂੰ ਇਸ ਤਰ੍ਹਾਂ ਦੀ ਬੈਠਕ ਦੀ ਲੋੜ ਹੈ। ਇਹ ਜਮ੍ਹਾਂ ਹੋ ਚੁੱਕੀਆਂ ਸਮੱਸਿਆਵਾਂ ਦਾ ਹੱਲ ਕਰਨ ਲਈ ਲਾਜ਼ਮੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਮ ਯੋਂਗ ਉਨ ਦੇ ਨਾਲ ਸਿਖਰ ਬੈਠਕ ਨੂੰ ਅਚਾਨਕ ਰੱਦ ਕਰ ਦਿੱਤਾ ਤੇ ਹਾਲਾਂਕਿ ਸ਼ੁੱਕਰਵਾਰ ਨੂੰ ਟਰੰਪ ਨੇ ਆਖਿਆ ਕਿ ਸਿਖਰ ਬੈਠਕ ਅਜੇ ਵੀ ਹੋਣ ਦੀ ਸੰਭਾਵਨਾ ਸ਼ਾਇਦ 12 ਜੂਨ ਨੂੰ ਹੀ ਹੋ ਜਾਵੇ ਤੇ ਦੋਵਾਂ ਨੇਤਾਵਾਂ ਦੇ ਵਿਚਾਲੇ ਗੱਲਬਾਤ ਦੀ ਤਾਰੀਖ ਪਹਿਲਾਂ 12 ਜੂਨ ਨਿਰਧਾਰਿਤ ਕੀਤੀ ਗਈ ਸੀ।